ਸਤਿ ਸ਼੍ਰੀ ਅਕਾਲ ਸਾਂਝੀ ਵੀ ਦੇਖ ਰਹੇ ਸਾਰੇ ਦਰਸ਼ਕਾਂ ਦਾ ਬਹੁਤ ਬਹੁਤ ਸਵਾਗਤ ਹੈ। ਮੈਂ ਹਾਂ ਸ਼ਬਨਮ, ਤੇ ਨਜ਼ਰ ਮਾਰ ਲੈਂਦੇ ਹਾਂ ਹੁਣ ਤੱਕ ਦੀਆਂ ਪੰਜ ਵੱਡੀਆਂ ਖਬਰਾਂ ਤੇ। ਕਾਂਗਰਸੀਆਂ ਦਾ ਵਰਤ ਮਹਿਜ਼ ਇੱਕ ਡਰਾਮਾ, ਇਹਨਾਂ ਸ਼ਬਦਾਂ ਦਾ ਪ੍ਰਗਟਾਵਾ ਕੀਤਾ ਲੋਕ ਇਨਸਾਫ ਪਾਰਟੀ ਦੇ ਪ੍ਰਧਾਨ ਸਿਮਰਜੀਤ ਸਿੰਘ ਬੈਂਸ ਨੇ। ਲੋਕ ਇਨਸਾਫ ਪਾਰਟੀ ਦੇ ਨੇਤਾ ਤੇ ਲੁਧਿਆਣਾ ਤੋਂ ਵਿਧਾਇਕ ਸਿਮਰਜੀਤ ਸਿੰਘ ਬੈਂਸ ਨੇ ਜਲੰਧਰ ਦੇ ਪੰਜਾਬ ਪ੍ਰੈਸ ਕਲੱਬ 'ਚ ਪ੍ਰੈਸ ਕਾਨਫਰੰਸ ਕੀਤੀ, ਜਿਸ 'ਚ ਉਹਨਾਂ ਨੇ ਕਾਂਗਰਸ ਵੱਲੋਂ ਦਲਿਤਾਂ ਦੇ ਹੱਕ 'ਚ ਕੇਂਦਰ ਸਰਕਾਰ ਖਿਲਾਫ਼ ਕੀਤੇ ਜਾ ਰਹੇ ਰੋਸ ਪ੍ਰਦਰਸ਼ਨ ਨੂੰ ਡਰਾਮਾ ਦੱਸਿਆ ਅਤੇ ਕਿਹਾ ਕਿ ਕਾਂਗਰਸ ਪਾਰਟੀ ਦਲਿਤਾਂ ਦੀ ਸਭ ਤੋਂ ਵੱਡੀ ਦੁਸ਼ਮਣ ਹੈ। ਉਹਨਾਂ ਕਿਹਾ ਕਿ ਇਹ ਸਾਰਾ ਡਰਾਮਾ 2019 ਦੀਆਂ ਲੋਕ ਸਭਾ ਚੋਣਾਂ ਲਈ ਕੀਤਾ ਜਾ ਰਿਹਾ ਹੈ। ਕਾਂਗਰਸ ਪਾਰਟੀ ਹਾਥੀ ਦੇ ਦੰਦ ਖਾਣ ਵਾਲੇ ਹੋਰ ਅਤੇ ਦਿਖਾਉਣ ਵਾਲੇ ਹੋਏ, ਉਪਵਾਸ ਨਹੀਂ ਹੈ, ਡਰਾਮਾ ਹੈਗਾ। ਘਰੋਂ ਆਲੂ ਵਾਲੇ ਵਧੀਆ ਪੰਜ ਪੰਜ ਚਾਰ ਚਾਰ ਪਰੌਂਠੇ ਖਾ ਕੇ ਬਹਿ ਗਏ ਵੀ ਅਸੀਂ ਦਲਿਤਾਂ ਦੇ ਬੜੇ ਹਮਦਰਦ ਹਾਂ। ਹਮਦਰਦ ਨਹੀਂ, ਇਹ ਦੁਸ਼ਮਣ ਲੋਕ ਨੇ। ਕਾਂਗਰਸ ਪਾਰਟੀ ਦਲਿਤਾਂ ਦੀ ਦੁਸ਼ਮਣ ਪਾਰਟੀ ਹੈ, ਮਨੂਵਾਦੀ ਸੋਚ ਵਾਲੀ ਪਾਰਟੀ ਹੈ। ਕਾਂਗਰਸ ਪਾਰਟੀ ਡਰਾਮੇਬਾਜ਼ੀ ਕਰ ਰਹੀ ਹੈ, ਦਲਿਤਾਂ ਦੇ ਨਾਲ ਕੋਈ ਉਹਨਾਂ ਦਾ ਵਾਹ ਵਾਸਤਾ ਨਹੀਂ ਗਾ। ਸਿਰਫ ਅਤੇ ਸਿਰਫ 2019 ਦੀਆਂ ਵੋਟਾਂ ਬਟੋਰਨ ਵਾਸਤੇ ਅੱਜ ਉਹਨਾਂ ਨੂੰ ਦਲਿਤ ਪ੍ਰੇਮ ਯਾਦ ਆਇਆ ਹੈ। ਤੇ ਮੈਂ ਪਹਿਲਾਂ ਹੀ ਡਬਲ ਸਟੈਂਡਰਡ ਹੈਗੀ ਆ ਕਾਂਗਰਸ ਪਾਰਟੀ, ਡਬਲ ਸਟੈਂਡਰਡ ਦੇ ਉੱਤੇ ਨਾਲੇ ਮੁਕੱਦਮੇ ਦੇਈ ਜਾਂਦੀ ਆ, ਨਾਲੇ ਨਾਲੇ ਕੁੱਟਦੀ ਵੀ ਹੈ ਅਤੇ ਨਾਲੇ ਰੋਣ ਵੀ ਨਹੀਂ ਦਿੰਦੇ। ਰੋਣ ਨਹੀਂ ਦਿੰਦੇ, ਕੁੱਟਦੇ ਆ ਅਤੇ ਕੁੱਟ ਕੇ ਮੁਕੱਦਮੇ ਦਰਜ ਕਰਦੇ ਆ, ਰੋਣ ਨਹੀਂ ਦਿੰਦੇ। ਸਵੇਰੇ ਆਲੂ ਵਾਲੇ ਪਰੌਂਠੇ ਖਾ ਕੇ ਉਪਵਾਸ 'ਤੇ ਬਹਿ ਗਏ ਵੀ ਚੁੱਪ ਵੀ ਰੋਇਓ ਨਾ, ਕੋਈ ਨਹੀਂ, ਅਸੀਂ ਤੁਹਾਡੇ ਨਾਲ ਹੈਗੇ ਹਾਂ। 2019 ਲਈ ਡਰਾਮੇਬਾਜ਼ੀ ਕਰ ਰਹੀ, ਪਰ ਦਲਿਤ ਭਾਈਚਾਰਾ, ਐੱਸਸੀ ਐੱਸਟੀ ਓਬੀਸੀ ਵਰਗ ਕਾਂਗਰਸ ਦੀਆਂ ਸਾਰੀਆਂ ਚਾਲਾਂ ਨੂੰ ਸਮਝਦਾ ਚੰਗੀ ਤਰ੍ਹਾਂ। ਸਿਮਰਜੀਤ ਸਿੰਘ ਬੈਂਸ ਨੇ ਕੈਪਟਨ ਅਮਰਿੰਦਰ ਸਿੰਘ ਤੇ ਇਲਜ਼ਾਮ ਲਾਉਂਦਿਆਂ ਕਿਹਾ ਕਿ ਕੈਪਟਨ ਅੰਦਰੋਂ ਅੰਦਰੀ ਬਾਦਲ ਪਰਿਵਾਰ ਨਾਲ ਮਿਲਿਆ ਹੋਇਆ ਅਤੇ ਉਹਨਾਂ ਕਿਹਾ ਕਿ ਇਹਨਾਂ ਦੀ ਆਪਸ 'ਚ ਇੱਕ ਹੀ ਗੱਲ ਹੈ। ਅਸਲ ਦੇ ਵਿੱਚ ਬਾਦਲ ਅਤੇ ਕੈਪਟਨ ਫੈਮਿਲੀ ਦਾ ਆਪਸ ਦੇ ਵਿੱਚ ਸਮਝੌਤਾ ਹੋਇਆ ਹੋਇਆ। ਪੰਜਾਬ ਵਿਧਾਨ ਸਭਾ ਦੇ ਅੰਦਰ ਨਵਜੋਤ ਸਿੱਧੂ, ਰਾਜਾ ਬੜਿੰਗ, ਸੁਖੀ ਰੰਧਾਵਾ ਸਮੇਤ ਸਾਰੇ ਇਕੱਠੇ ਹੋ ਕੇ 42 MLAs ਨੇ। ਬੜਾ ਵਾਰ ਵਾਰ ਰੌਲਾ ਪਾਉਂਦੇ ਆ, ਐਨਰਜੀ ਲਾਉਂਦੇ ਆ, ਟਾਈਮ ਵੇਸਟ ਕਰਦੇ ਆ। ਮੈਂ ਇਸ ਵਾਰ ਵੀ ਪੰਜਾਬ ਵਿਧਾਨ ਸਭਾ ਦੇ ਵਿੱਚ ਇਹ ਗੱਲ ਕਹਿ ਕੇ ਆਇਆ ਵੀ ਤੁਸੀਂ ਐਨਰਜੀ ਵੇਸਟ ਐਂਡ ਟਾਈਮ ਵੇਸਟ ਕਰਦੇ ਹੋ। ਕੈਪਟਨ ਅਮਰਿੰਦਰ ਸਿੰਘ ਦਾ ਬਾਦਲ ਫੈਮਿਲੀ ਦੇ ਨਾਲ, ਮਜੀਠੀਆ ਫੈਮਿਲੀ ਦੇ ਨਾਲ ਇੰਟਰਨਲ ਸਮਝੌਤਾ ਹੋ ਚੁੱਕਿਆ। ਕੈਪਟਨ ਅਮਰਿੰਦਰ ਸਿੰਘ ਕਦੇ ਵੀ ਮਜੀਠੀਆ ਦੇ ਵਰਖਿਲਾਫ ਜਾਂਚ ਨੂੰ ਅੱਗੇ ਨਹੀਂ ਵਧਾਉਣਗੇ, ਟਾਈਮ ਬਾਏ ਕਰ ਰਹੇ ਆ। ਬਿਊਰੋ ਰਿਪੋਰਟ, ਸਾਂਝ ਟੀਵੀ। ਲੁਧਿਆਣਾ ਤੋਂ ਮੈਂਬਰ ਪਾਰਲੀਮੈਂਟ ਰਵਨੀਤ ਸਿੰਘ ਬਿੱਟੂ ਨੇ ਲੁਧਿਆਣਾ 'ਚ ਇੱਕ ਨਿੱਜੀ ਸਮਾਗਮ 'ਚ ਹਿੱਸਾ ਲੈਣ ਮੌਕੇ ਬੀਜੇਪੀ ਤੇ ਤਿੱਖੇ ਸ਼ਬਦੀ ਵਾਰ ਕੀਤੇ। ਇੱਕ ਨਿੱਜੀ ਸਮਾਗਮ 'ਚ ਹਿੱਸਾ ਲੈਣ ਪਹੁੰਚੇ ਲੁਧਿਆਣਾ ਤੋਂ ਮੈਂਬਰ ਪਾਰਲੀਮੈਂਟ ਰਵਨੀਤ ਸਿੰਘ ਬਿੱਟੂ ਨੇ ਪੱਤਰਕਾਰਾਂ ਦੇ ਨਾਲ ਗੱਲਬਾਤ ਕਰਦੇ ਹੋਏ ਬੀਜੇਪੀ ਤੇ ਜੰਮ ਕੇ ਤੰਜ ਕੱਸੇ। ਉਹਨਾਂ ਜਿੱਥੇ ਸ਼ਵੇਤ ਮਲਿਕ ਨੂੰ ਪੰਜਾਬ ਪਾਰਟੀ ਪ੍ਰਧਾਨ ਬਣਨ ਤੇ ਵਧਾਈ ਦਿੱਤੀ, ਉੱਥੇ ਨਾਲ ਹੀ ਇਹ ਵੀ ਦੱਸਿਆ ਕਿ ਸਾਜ਼ਿਸ਼ ਤਹਿਤ ਹੀ ਉਹਨਾਂ ਨੂੰ ਇਹ ਅਹੁਦਾ ਮਿਲਿਆ ਤੇ ਉਹਨਾਂ ਦੀ ਪਾਰਟੀ ਬਿਲਕੁਲ ਜ਼ੀਰੋ ਹੋ ਚੁੱਕੀ ਹੈ। ਕਿਉਂਕਿ ਉਹ ਮੈਂਬਰ ਪਾਰਲੀਮੈਂਟ ਵੀ ਨੇ, ਉਹਨਾਂ ਨੂੰ ਮੈਂ ਮੁਬਾਰਕਬਾਦ ਦੇਣਾ, ਵਧਾਈ ਦਿੰਦਾ ਵੀ ਉਹਨਾਂ ਨੂੰ ਇਹ ਬਹੁਤ ਬੜਾ ਅਹੁਦਾ ਜਿਹੜਾ ਪਾਰਟੀ ਦਾ, ਕਿਉਂਕਿ ਹਰ ਕੋਈ ਵੀ ਪਾਰਟੀ 'ਚ ਕੰਮ ਕਰਦਾ, ਮੈਂ ਸਮਝਦਾ ਉਹਦੀ ਇਹ ਹਮੇਸ਼ਾ ਹੀ ਖਵਾਹਿਸ਼ ਹੁੰਦੀ ਹੈ ਵੀ ਮੈਂ ਸਭ ਤੋਂ ਵੱਡੇ ਅਹੁਦੇ 'ਤੇ ਪਾਰਟੀ ਪ੍ਰਧਾਨ ਬਣਾ। ਅਤੇ ਅੱਜ ਉਹ ਅੱਜ ਪਾਰਟੀ ਦਾ ਆਪਣਾ 8 ਤਰੀਕ ਨੂੰ ਉਹ ਸਾਹਮਣੇ ਜਾ ਰਹੇ ਨੇ, ਉਹਨਾਂ ਨੂੰ ਮੁਬਾਰਕਬਾਦ ਵਧਾਈ। ਪਰ ਮੈਂ ਜੋ ਇਹ ਸੱਚਾਈ ਆ, ਪਿੱਛੇ ਬਹੁਤ ਵੱਡਾ ਐੱਸ ਸੀ ਐੱਸ ਟੀ ਦਾ ਇੱਕ ਕਾਨੂੰਨ ਆ ਜਿਹੜਾ ਉਹਨਾਂ ਦੇ ਵਿਰੋਧ ਦੇ ਵਿੱਚ ਇੱਕ
ਪਾਸ ਕੀਤਾ ਗਿਆ ਅਤੇ ਨਾਲ ਹੀ ਐਸ ਸੀਆਂ ਨੂੰ ਖਾਸ ਤੌਰ 'ਤੇ ਜਿਹੜੀ ਸਭ ਤੋਂ ਵੱਡੀ ਪਰਸੈਂਟੇਜ ਤਕਰੀਬਨ 40% ਐਸ ਸੀ ਪਾਪੂਲੇਸ਼ਨ ਐਸ ਸੀ ਆਬਾਦੀ ਆ ਆਪਣੇ ਪੰਜਾਬ ਦੇ ਵਿੱਚ ਅਤੇ ਇਹ ਬੀਜੇਪੀ ਵਾਲਿਆਂ ਨੇ ਉਦਣੀ ਸੰਪਲਾ ਸਾਹਿਬ ਜਿਹੜੇ ਆਪ ਇੱਕ ਐਸ ਸੀ ਸੀ ਉਹਨਾਂ ਨੂੰ ਬਦਲ ਕੇ ਇਹ ਜਿਹੜਾ ਮੈਂ ਸਮਝਦਾ ਇਹ ਕੀ ਦਰਸਾਉਣ ਦੀ ਕੋਸ਼ਿਸ਼ ਕੀਤੀ ਆ ਇਹ ਬੀਜੇਪੀ ਦੇ ਆਰ ਐਸ ਐਸ ਵਾਲੇ ਦੱਸ ਸਕਦੇ ਆ ਪਰ ਬਹੁਤ ਹੀ ਵੱਡਾ ਧੱਕਾ ਹੈ ਜਿਹੜਾ ਉਹਨਾਂ ਨੇ ਪੰਜਾਬ 'ਚ ਕੀਤਾ। ਜਿੱਥੇ ਤੱਕ ਬੀਜੇਪੀ ਦੀ ਗੱਲ ਆ ਮਲਿਕ ਸਾਹਿਬ ਦੀ ਗੱਲ ਆ ਮੈਂ ਸਮਝਦਾ ਉਹਨਾਂ ਦੀ ਪਾਰਟੀ ਇਸ ਵੇਲੇ ਸਿਫਰ 'ਤੇ ਆ ਉਹਨਾਂ ਦਾ ਖਾਤਾ ਵੀ ਜਿਹੜਾ ਹੈ ਉਹ ਵਿਧਾਨ ਸਭਾ ਦੀਆਂ ਚੋਣਾਂ 'ਚ ਨਹੀਂ ਖੁੱਲ੍ਹਿਆ। ਨਾਲ ਹੀ ਉਹਨਾਂ ਨੇ ਦੱਸਿਆ ਕਿ ਬਾਦਲ ਪਰਿਵਾਰ ਕਦੇ ਵੀ ਉਹਨਾਂ ਨੂੰ ਆਪਣਾ ਸਮਰਥਨ ਨਹੀਂ ਦੇਵੇਗਾ ਕਿਉਂਕਿ ਇਹ ਉਹਨਾਂ ਨੂੰ ਦੱਬਣ ਦੀ ਹੀ ਇੱਕ ਕੋਸ਼ਿਸ਼ ਹੈ। ਅਕਾਲੀ ਦਲ ਬਾਦਲ ਪਰਿਵਾਰ ਆ ਜਿਹੜਾ ਉਹ ਕਦੇ ਵੀ ਮੈਂ ਸਮਝਦਾ ਸ਼ਵੇਤ ਮਲਿਕ ਨੂੰ ਨਾ ਕਦੇ ਸਹਿਯੋਗ ਦੇਵੇਗਾ ਅਤੇ ਨਾ ਕਦੇ ਇਹਨਾਂ ਨੂੰ ਕਾਮਯਾਬ ਹੋਣ ਦੇਵੇਗਾ। ਇਸੇ ਕਰਕੇ ਬੀਜੇਪੀ ਨੇ ਇੱਕ ਚਾਲ ਖੇਡੀ ਹੈ ਕੋਸ਼ਿਸ਼ ਆ ਉਹਨਾਂ ਦੀ ਵੀ ਸ਼ਵੇਤ ਮਲਿਕ ਆ ਕੇ ਕਿਸੇ ਤਰੀਕੇ ਨਾਲ ਅਕਾਲੀ ਦਲ ਬਾਦਲ ਨੂੰ ਅਤੇ ਬਾਦਲ ਪਰਿਵਾਰ ਨੂੰ ਇੱਕ ਤਰੀਕੇ ਨਾਲ ਦੱਬਣ ਦੀ ਕੋਸ਼ਿਸ਼ ਆ ਉਹਨਾਂ ਨੂੰ ਥੱਲੇ ਲਾਉਣ ਦੀ ਕੋਸ਼ਿਸ਼ ਆ। ਇਸ ਕਰਕੇ ਸ਼ਵੇਤ ਮਲਿਕ ਨੂੰ ਇਹ ਨਵੀਂ ਜ਼ਿੰਮੇਵਾਰੀ ਜੋ ਮੇਰੇ ਕੋਲ ਇਨਫੋਰਮੇਸ਼ਨ ਆ ਉਹ ਇਸ ਕਰਕੇ ਲੈ ਕੇ ਭੇਜਿਆ ਵੀ ਅਕਾਲੀ ਦਲ ਬਾਦਲ ਨੂੰ ਆਉਣ ਵਾਲੇ ਦਿਨਾਂ 'ਚ ਥੱਲੇ ਕਰੇ ਅਤੇ ਬੀਜੇਪੀ ਨੂੰ ਆ ਜਿਹੜਾ ਉਹ ਬਾਦਲਾਂ ਨੂੰ ਦੱਬ ਕੇ ਬਾਦਲਾਂ ਨੂੰ ਥੱਲੇ ਕਰਕੇ ਬੀਜੇਪੀ ਨੂੰ ਉੱਤੇ ਚੱਕਣ ਦੀ ਕੋਸ਼ਿਸ਼ ਕਰੇ। ਮੈਂ ਸਮਝਦਾ ਇਹ ਬਹੁਤ ਵੱਡੀ ਜਿਹੜੀ ਫੋਟੋ ਆਉਣ ਵਾਲੇ ਦਿਨਾਂ 'ਚ ਤੁਹਾਡੇ ਸਾਹਮਣੇ ਆਊਗੀ ਜ਼ਿਲ੍ਹੇ ਜ਼ਿਲ੍ਹੇ ਦੇ ਵਿੱਚ ਸਾਹਮਣੇ ਆਊਗੀ ਇਹ ਮੈਂ ਤੁਹਾਨੂੰ ਬੜੇ ਵਿਸ਼ਵਾਸ ਨਾਲ ਇਹ ਗੱਲ ਕਹਿ ਸਕਦਾ। ਦੱਸ ਦਈਏ ਕਿ ਇਸ ਮੌਕੇ ਉਹਨਾਂ ਨੇ ਨਸ਼ੇ, ਖੇਡਾਂ ਤੇ ਐਸਜੀਪੀਸੀ ਜਿਹੇ ਵਿਵਾਦਾਂ ਤੇ ਵੀ ਮੀਡੀਆ ਸਾਹਮਣੇ ਆਪਣਾ ਪੱਖ ਸਪਸ਼ਟ ਕੀਤਾ। ਲੁਧਿਆਣਾ ਤੋਂ ਰਜਿੰਦਰ ਅਰੋੜਾ ਦੀ ਰਿਪੋਰਟ। ਕਾਮਨਵੈਲਥ ਖੇਡਾਂ ਦੌਰਾਨ ਵੇਟ ਲਿਫਟਿੰਗ 'ਚ ਚਾਂਦੀ ਦਾ ਤਗਮਾ ਜਿੱਤ ਕੇ ਪ੍ਰਦੀਪ ਜੌਹਲ ਨੇ ਪੰਜਾਬ ਦਾ ਨਾਮ ਰੋਸ਼ਨ ਕੀਤਾ ਏ। ਜਲੰਧਰ 'ਚ ਪੈਂਦੇ ਪਿੰਡ ਜੰਡਿਆਲਾ ਮੰਚਕੀ ਦੇ ਪ੍ਰਦੀਪ ਸਿੰਘ ਜੌਹਲ ਨੇ ਆਸਟ੍ਰੇਲੀਆ ਦੇ ਗੋਲਡ ਕੋਸਟ ਵਿਖੇ ਹੋ ਰਹੀਆਂ 21ਵੀਆਂ ਰਾਸ਼ਟਰਮੰਡਲ ਖੇਡਾਂ 'ਚ ਵੇਟਲਿਫਟਿੰਗ 105 ਕਿਲੋਗ੍ਰਾਮ ਕੈਟਾਗਰੀ 'ਚ ਸਿਲਵਰ ਮੈਡਲ ਜਿੱਤ ਕੇ ਪੂਰੇ ਪੰਜਾਬ ਦਾ ਨਾਂ ਰੋਸ਼ਨ ਕੀਤਾ ਹੈ। ਪ੍ਰਦੀਪ ਸਿੰਘ ਦੇ ਸਿਲਵਰ ਮੈਡਲ ਜਿੱਤਣ 'ਤੇ ਉਸ ਦੇ ਘਰ ਦੇ ਅਤੇ ਪਿੰਡ 'ਚ ਖੁਸ਼ੀ ਦਾ ਮਾਹੌਲ ਦੇਖਣ ਨੂੰ ਮਿਲਿਆ। ਇਸ ਮੌਕੇ ਪ੍ਰਦੀਪ ਸਿੰਘ ਦੇ ਕੋਚ, ਪਿੰਡ ਵਾਸੀ ਅਤੇ ਪਰਿਵਾਰਿਕ ਮੈਂਬਰਾਂ ਨੇ ਪ੍ਰਦੀਪ ਦੀ ਇਸ ਉਪਲਬਧੀ 'ਤੇ ਮਾਣ ਮਹਿਸੂਸ ਕਰਦੇ ਹੋਏ ਆਪਣੀ ਖੁਸ਼ੀ ਜ਼ਾਹਰ ਕੀਤੀ। ਸਿਲਸਿਲਾ ਜੰਡਿਆਲਾ ਮੰਚਕੀ ਜ਼ਿਲ੍ਹਾ ਜਲੰਧਰ ਵਿੱਚ ਰਾਸ਼ਟਰਮੰਡਲ ਖੇਡਾਂ ਵਿੱਚ ਵੇਟਲਿਫਟਿੰਗ ਦੀ ਖੇਡ ਵਿੱਚ ਸਿਲਵਰ ਮੈਡਲ ਜਿੱਤਣ ਵਾਲਾ ਇੱਕ ਮਹਾਨ ਖਿਡਾਰੀ ਪ੍ਰਦੀਪ ਸਿੰਘ ਜਿਸਨੇ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਸਮਰਾਈ ਜੰਡਿਆਲਾ ਜਲੰਧਰ ਵਿੱਚ ਪੜ੍ਹਿਆ ਅਤੇ ਉੱਥੇ ਹੀ ਉਸਨੇ ਖੇਡ ਨੂੰ ਅਪਣਾਇਆ ਔਰ ਬਲਾਕ ਪੱਧਰ ਤੋਂ ਲੈ ਕੇ ਅੰਤਰਰਾਸ਼ਟਰੀ ਪ੍ਰਾਪਤੀਆਂ ਵੱਲ ਨੂੰ ਵਧਿਆ ਔਰ ਬਹੁਤ ਹੀ ਸ਼ੇਰ ਵਾਂਗ ਗੱਜਣ ਵਾਲਾ ਬਿੱਲ ਪਾਵਰ ਰੱਖਦਾ ਪ੍ਰਦੀਪ ਸਿੰਘ ਨੇ ਇਹ ਪ੍ਰਾਪਤੀ ਕਰਕੇ ਸਾਡੇ ਇਲਾਕੇ ਦਾ ਮਾਣ ਵਧਾਇਆ। ਮੈਂ ਉਸ ਬੱਚੇ ਨੂੰ ਪ੍ਰੇਰਣਾ ਦੇਣਾ ਚਾਹੁੰਦਾ ਕਿ ਇਹਦੀ ਮੰਜ਼ਿਲ ਹਾਲੇ ਖਤਮ ਨਹੀਂ ਹੋਈ, ਹਾਲੇ ਓਲੰਪਿਕ ਖੇਡਾਂ ਨੇ, ਵਰਲਡ ਗੇਮਸ ਨੇ ਅਤੇ ਬਹੁਤ ਸਾਰੇ ਪੁਰਸਕਾਰ ਜਿਵੇਂ ਅਰਜਨ ਅਵਾਰਡ ਹੈ ਉਹਨੂੰ ਜ਼ਰੂਰ ਲੈਣਾ ਚਾਹੀਦਾ। ਅੱਜ ਜੰਡਿਆਲਾ ਮੰਚਕੀ ਪਿੰਡ ਦੇ ਵਿੱਚ ਬਹੁਤ ਹੀ ਖੁਸ਼ੀ ਦਾ ਮਾਹੌਲ ਆ ਕਿ ਪ੍ਰਦੀਪ ਸਿੰਘ ਜੌਹਲ ਜਿਹੜੇ 105 ਕਿਲੋਗ੍ਰਾਮ ਕੈਟਾਗਰੀ ਦੇ ਵਿੱਚ ਕਾਮਨਵੈਲਥ ਗੇਮਸ ਦੇ ਵਿੱਚੋਂ
ਜਿਹੜਾ ਸਿਲਵਰ ਮੈਡਲ ਜਿੱਤ ਕੇ ਲੈ ਕੇ ਆਇਆ ਆ, ਸਾਡੇ ਲਈ, ਜੰਡਿਆਲੇ ਲਈ ਹੀ ਨਹੀਂ, ਦੁਆਬੇ ਲਈ ਬੜੇ ਮਾਣ ਦੀ ਗੱਲ ਆ ਕਿ ਇਹ ਜੰਡਿਆਲਾ ਪਿੰਡ ਜਿਹੜਾ ਗਦਰੀ ਬਾਬਿਆਂ ਦਾ, ਸੂਰਬੀਰਾਂ ਦਾ ਪਿੰਡ ਸੀ, ਚੀਫ ਮਿਨਿਸਟਰ ਸਰਦਾਰ ਦਰਬਾਰਾ ਸਿੰਘ ਦਾ ਪਿੰਡ ਸੀ, ਔਰ ਸਾਡੀ ਬੜੇ ਮਾਣ ਦੀ ਗੱਲ ਆ ਕਿ ਕਾਮਨਵੈਲਥ ਗੇਮ ਦੇ ਵਿੱਚੋਂ ਵੀ ਇਸ ਬੱਚੇ ਨੇ ਜਿਹੜਾ ਆ ਸਿਲਵਰ ਮੈਡਲ ਲਿਆਂਦਾ ਆ, ਔਰ ਸਾਡਾ ਦੁਆਬੇ ਦਾ ਔਰ ਜੰਡਿਆਲੇ ਦਾ ਨਾਂ ਉੱਚਾ ਕੀਤਾ ਆ। ਅਤੇ ਮੈਨੂੰ ਬਹੁਤ ਖੁਸ਼ੀ ਆ ਕਿ ਮੇਰਾ ਭਰਾ ਅੱਜ ਇਹੋ ਜਿਹੇ ਮੁਕਾਮ 'ਤੇ ਆ, ਅਤੇ ਜਦੋਂ ਮੈਂ ਸਵੇਰੇ ਉਹਦਾ ਮੈਚ ਦੇਖਿਆ ਲਾਈਵ, ਅਤੇ ਮੈਨੂੰ ਬਹੁਤ ਪ੍ਰਾਊਡ ਫੀਲ ਹੋਇਆ, ਅਤੇ ਮੈਂ ਆਪਣੀ ਖੁਸ਼ੀ ਬਿਆਨ ਨਹੀਂ ਕਰ ਸਕਦੀ ਕਿ ਮੈਂ ਇੰਨੀ ਹੈਪੀ ਹਾਂ। ਸੋ ਮੈਂ ਬਹੁਤ ਹੈਪੀ ਹਾਂ ਆਪਣੇ ਭਰਾ ਲਈ, ਕਿ ਮੈਂ ਚਾਹੁੰਦੀ ਹਾਂ ਕਿ ਪਰਮਾਤਮਾ ਉਹਨੂੰ ਹੋਰ ਅੱਗੇ ਲੈ ਕੇ ਜਾਵੇ ਅਤੇ ਹੋਰ ਤਰੱਕੀਆਂ ਦੇਵੇ ਫਿਊਚਰ ਦੇ ਲਈ। ਜ਼ਿਕਰਯੋਗ ਹੈ ਕਿ ਇਸ ਰਾਸ਼ਟਰਮੰਡਲ ਖੇਡਾਂ 'ਚ ਹੁਣ ਤੱਕ ਭਾਰਤ 18 ਮੈਡਲ ਜਿੱਤ ਚੁੱਕਾ ਹੈ। ਜਲੰਧਰ ਤੋਂ ਮੋਹਿਤ ਸ਼ਰਮਾ ਦੀ ਰਿਪੋਰਟ। ਫਾਜ਼ਿਲਕਾ ਦੇ ਜਲਾਲਾਬਾਦ ਵਿਖੇ ਇੱਕ ਵਿਅਕਤੀ ਦੀ ਭੇਤ ਭਰੇ ਹਾਲਾਤਾਂ 'ਚ ਮੌਤ ਹੋਣ ਤੋਂ ਬਾਅਦ ਪਰਿਵਾਰਕ ਮੈਂਬਰਾਂ ਨੇ ਪੁਲਿਸ ਦੀ ਕਾਰਵਾਈ 'ਤੇ ਸਵਾਲ ਚੁੱਕੇ ਅਤੇ ਨਾਲ ਹੀ ਆਪਣੀ ਨੌਤ 'ਤੇ ਮੌਤ ਦੇ ਇਲਜ਼ਾਮ ਲਾਉਣ ਤੋਂ ਬਾਅਦ ਲਾਸ਼ ਨੂੰ ਸੜਕ 'ਤੇ ਰੱਖ ਕੇ ਰੋਸ ਪ੍ਰਦਰਸ਼ਨ ਕੀਤਾ। ਜਲਾਲਾਬਾਦ ਦੇ ਲੱਲਾ ਵਾਲੀ ਬਸਤੀ 'ਚ ਬੀਤੀ ਰਾਤ ਲੜਕੇ ਦੀ ਲਾਸ਼ ਉਸਦੇ ਘਰ 'ਚੋਂ ਲਟਕੀ ਹੋਈ ਮਿਲਣ ਤੋਂ ਬਾਅਦ ਉਸਦੇ ਪਰਿਵਾਰ ਵਾਲਿਆਂ ਨੇ ਆਪਣੀ ਨੌਂ ਦੇ ਉੱਪਰ ਮੁੰਡੇ ਨੂੰ ਮਾਰਨ ਦਾ ਆਰੋਪ ਲਾਇਆ। ਇਸ ਦੇ ਨਾਲ ਹੀ ਉਹਨਾਂ ਨੇ ਪੁਲਿਸ ਉੱਪਰ ਵੀ ਕਾਰਵਾਈ ਨਾ ਕਰਨ ਦਾ ਆਰੋਪ ਲਾਇਆ ਤੇ ਲਾਸ਼ ਨੂੰ ਸੜਕ ਦੇ ਉੱਪਰ ਰੱਖ ਕੇ ਰੋਸ ਪ੍ਰਦਰਸ਼ਨ ਕੀਤਾ। ਉਹਨਾਂ ਦਾ ਕਹਿਣਾ ਹੈ ਕਿ ਉਹਨਾਂ ਦੇ ਪੁੱਤਰ ਨੂੰ ਮਾਰਨ ਵਿੱਚ ਉਹਨਾਂ ਦੀ ਨੌਂ ਤੇ ਉਸਦੇ ਆਸ਼ਿਕ ਦਾ ਹੱਥ ਹੈ। ਲੈਣ ਆਏ ਜੇ ਬਾਹਰ ਨਿਕਲੋ, ਇੱਥੇ ਨਾ ਇਹਦੇ ਨਾਲ ਗੱਲ ਕਰੋ, ਉਹਨੂੰ ਸਾਹਮਣੇ ਪਾਈ। ਮੈਂ ਨੀ ਜਾਣਦੀ ਵੀਰੇ ਕੀ ਨਾਂ ਹੁੰਦਾ, ਐਨਕਾਂ ਲੱਗੀਆਂ ਹੋਈਆਂ ਸੀ, ਨਹੀਂ ਕੋਈ ਸੁਣਵਾਈ ਨੀ ਕੀਤੀ ਸਾਡੀ। ਮਿਲੇ ਸੀ ਮੈਡਮ ਨੂੰ ਵੀ ਮਿਲੇ ਸੀ, ਮੈਡਮ ਵੀ ਆਉਂਦੀ, ਮੈਡਮ ਨੂੰ ਵੀ ਕਿਹਾ, ਮੈਡਮ ਕਹਿੰਦੀ ਉਹਨਾਂ ਦੋਹਾਂ ਜੀਆਂ ਦਾ ਮਸਲਾ ਏ ਉਹਦੇ ਨਸੀਬ 'ਚ। ਮੈਂ ਕਿਹਾ ਅੱਗੇ ਤਿੰਨ ਮਾਰਤੇ ਨੇ, ਚੌਥਾ ਏ ਆਂਦੀ ਉਹਦੇ ਕਰਮਾਂ 'ਚ ਇਹੀ ਹੋਵੇਗਾ, ਉਹ ਮਰ ਗਿਆ ਏ, ਆਪ ਹੀ ਮਰਿਆ ਹੋਣੇ ਨੇ, ਉਹਨੇ ਕੋਈ ਗਾਲ ਘੁੱਟ ਕੇ ਮਾਰਿਆ। ਇਹ ਮੈਡਮ ਨੇ ਆਪ ਖੁਦ ਕਹੀ, ਮੈਡਮ ਆਂਦੀ ਇਹ ਐਮ ਸੀ ਨੇ ਕਿਹਾ ਵੀ ਇਹ ਜਿਸਮ ਦਾ ਧੰਦਾ ਕਰਦੀ ਸੀ ਤਾਂ ਮੁੰਡਾ ਮਰਿਆ। ਆਂਦੀ ਲੈ ਇਹ ਹੋ ਸਕਦਾ ਹੀ ਨੀ ਮੈਡਮ, ਕਹਿੰਦੀ ਲੈ ਜਿਸਮ ਦਾ ਧੰਦਾ ਕੌਣ ਕਰਦਾ ਹੈ, ਕੋਈ ਆਪਦੇ ਸ਼ੌਂਕ ਨੂੰ ਨੀ ਕਰਦਾ। ਗੱਲ ਕੀ ਲੱਗੀ, ਮੁੰਡਾ ਮੁੰਡੇ ਨੂੰ ਫਾਇਲ ਆਇਆ ਗਿਆ ਜੀ, ਠੀਕ ਹੈ ਜੀ, ਰਾਤ ਦੀ ਲਾਸ਼ ਗਈ ਫਾਇਲ ਕਿਆ ਜੀ, ਰਾਤ ਦੀ ਲਾਸ਼ ਫਾਇਲ ਗਈ, ਸਵੇਰੇ 4 ਵਜੇ ਦੇ ਬੈਠੇ ਥਾਣੇ 'ਚ, ਬਿਆਨ ਲਿਖਵਾਈ ਜਾਂਦੇ ਨੇ ਮੁੰਡੇ ਦੇ ਪਿਓ ਕੋਲੋਂ, ਪਤਾ ਨਹੀਂ ਕਾਹਦੇ ਕਾਹਦੇ ਬਿਆਨ ਲਿਖਵਾਈ ਜਾਂਦੇ ਨੇ। ਜਦੋਂ ਮੈਂ ਥਾਣੇ 4 ਵਾਰੀ ਗੇੜਾ ਮਾਰ ਕੇ ਆਇਆ, ਕਹਿੰਦੇ ਬਿਆਨ ਲਿਖਵਾਈ ਜਾਂਦੇ ਨੇ, ਅਜੇ ਬਿਆਨ ਲਿਖਾਈ ਜਾਓ, ਹੁਣ ਫਿਰ ਅਸੀਂ ਇੱਥੇ ਲਾਸ਼ ਰੱਖੀਏ, ਹੁਣ ਫਿਰ ਕਹਿੰਦੇ ਤੁਸੀਂ ਹੁਣ ਫਿਰ ਦੁਬਾਰਾ ਬਿਆਨ ਲਿਖਾ ਗਿਆ, ਉਹਨੇ ਤਾਂ ਕਾਰਵਾਈ ਕਰਨੀ ਅਸੀਂ, ਕੁਛ ਵੀ ਨਹੀਂ ਹੋਇਆ, ਜਾਣੀ ਨਾ ਅੰਦਰ ਟੋਰ ਬੈਠੇ ਨੇ ਸੋਫਿਆਂ 'ਤੇ, ਅਸੀਂ ਕਹਿੰਦਾ ਵੀ ਹੁਣ ਕਾਰਵਾਈ ਕਰਾਂਗੇ, ਹੁਣ ਜਾ ਕੇ ਬਿਆਨ ਲਿਖਾਓ। ਪਹਿਲਾਂ ਸਾਨੂੰ ਥਾਣੇ 'ਚ ਵੜਨ ਨਹੀਂ ਦਿੰਦੇ ਸੀ, ਮੈਂ ਕਿਹਾ ਮੈਨੂੰ ਨਹੀਂ ਵੜਨ ਦਿੱਤਾ ਥਾਣੇ 'ਚ, ਮਗਰ ਬਾਹਰ ਜਾ ਕੇ ਗੱਲ ਕਰੋ ਵੀ ਹੁਣ ਕਿਆ, ਕਹਿੰਦੇ ਤੁਹਾਡਾ ਕੁਛ ਬਣਨਾ ਹੀ ਨਹੀਂ, ਤਾਂ ਅਸੀਂ ਇਹ ਕਦਮ ਉਠਾਇਆ। ਉਧਰ ਜਦ ਇਸ ਬਾਰੇ ਪੁਲਿਸ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਨੇ ਦੱਸਿਆ ਕਿ ਪਰਿਵਾਰਕ ਮੈਂਬਰਾਂ ਦੇ ਬਿਆਨਾਂ ਦੇ ਆਧਾਰ ਤੇ ਪੁਲਿਸ ਨੇ ਕਾਰਵਾਈ ਸ਼ੁਰੂ ਕੀਤੀ ਹੈ।
ਪਰ ਫਿਰ ਵੀ ਜੇਕਰ ਪਰਿਵਾਰ ਵਾਲੇ ਸੰਤੁਸ਼ਟ ਨਹੀਂ ਹਨ ਤਾਂ ਇਸ ਮਾਮਲੇ ਦੀ ਜਾਂਚ ਫਿਰ ਤੋਂ ਕੀਤੀ ਜਾਵੇਗੀ। ਵਿੱਕੀ ਦੀ ਮੌਤ ਫਾਹਾ ਲੈਣ ਕਰਕੇ ਹੋਈ ਆ। ਇਹਦੇ ਬਾਪ ਨੇ ਜੋ ਬਿਆਨ ਲਿਖਾਇਆ ਹਰਬੰਸ ਸਿੰਘ ਨੇ ਮਰਨ ਵਾਲੇ ਦੇ ਪਿਤਾ ਨੇ, ਉਹਦੇ ਮੁਤਾਬਕ 176 ਦੀ ਕਾਰਵਾਈ ਕਰਕੇ ਪੋਸਟਮਾਰਟਮ ਕਰਵਾਇਆ ਗਿਆ। ਜੇ ਇਹਨਾਂ ਨੂੰ ਕੋਈ ਹੋਰ ਸ਼ੱਕ ਸੁਭਾਅ ਤਾਂ ਇਹ ਦੱਸਣ ਉਹਦੀ ਇਨਕੁਆਇਰੀ ਕਰਕੇ ਕਾਰਵਾਈ ਹੋ ਜੂਗੀ। ਕੋਈ ਧੱਕਿਆਂ ਵਾਲੀ ਗੱਲ ਨਹੀਂ, ਬਿਲਕੁਲ ਨਹੀਂ। ਥਾਣੇਦਾਰ ਨੇ ਮੌਕੇ 'ਤੇ ਜਾ ਕੇ ਕਾਰਵਾਈ ਕਰੀ ਆ। ਮੈਂ ਸੰਡੇ ਹੋਣ ਦੇ ਬਾਵਜੂਦ ਸਾਰਾ ਦਿਨ ਦਫ਼ਤਰ ਬੈਠਾ ਰਿਹਾ। ਜੇ ਕੋਈ ਇਹਨਾਂ ਨੂੰ ਸ਼ਿਕਾਇਤ ਸੀ ਮੈਨੂੰ ਦੱਸ ਦੇ, ਮੇਰੇ ਦਫ਼ਤਰ ਤੋਂ 100 ਗਜ਼ ਦੀ ਦੂਰੀ 'ਤੇ ਇਹਨਾਂ ਨੇ ਧਰਨਾ ਦਿੱਤਾ ਹੈ, ਮੈਨੂੰ ਮਿਲੇ ਆ, ਮੈਂ ਹੁਣ ਤੱਕ ਦਫ਼ਤਰ ਬੈਠਾ ਰਿਹਾ। SHO ਸਾਹਿਬ ਨੇ ਇਹਨਾਂ ਦੇ ਬਿਆਨਾਂ 'ਤੇ 176 ਦੀ ਕਾਰਵਾਈ ਕੀਤੀ ਆ। ਹੁਣ ਕਹਿਣ ਨੂੰ ਤਾਂ ਕੋਈ ਕੁਛ ਵੀ ਕਹਿ ਸਕਦਾ, ਇਹ ਕੰਪਲੇਂਟ ਜਿਹੜੀ ਦਿੰਦੇ ਆ ਉਹਦੀ ਇਨਕੁਆਇਰੀ ਕਰ ਲਾਂਗੇ, ਕਾਰਵਾਈ ਕਰਾਂਗੇ। ਫਾਜ਼ਿਲਕਾ ਤੋਂ ਸੁਰਿੰਦਰਜੀਤ ਸਿੰਘ ਦੀ ਰਿਪੋਰਟ। ਫਾਇਰ ਬ੍ਰਿਗੇਡ ਵਿਭਾਗ ਕਪੂਰਥਲਾ ਮੁਲਾਜ਼ਮਾਂ ਦੀ ਘਾਟ ਦੇ ਨਾਲ ਜੂਝ ਰਿਹਾ ਹੈ। ਆਓ ਮਾਰਦੇ ਹਾਂ ਇਸ ਰਿਪੋਰਟ ਤੇ ਇੱਕ ਨਜ਼ਰ। ਕਣਕ ਪੱਕ ਜਾਣ ਤੇ ਜਿੱਥੇ ਕਿਸਾਨਾਂ ਦੀਆਂ ਉਮੀਦਾਂ ਆਪਣੀ ਫਸਲ ਤੇ ਲੱਗੀਆਂ ਹੁੰਦੀਆਂ ਨੇ, ਉੱਥੇ ਹੀ ਪੱਕ ਚੁੱਕੀ ਕਣਕ ਤੇ ਜੇਕਰ ਕੋਈ ਛੋਟੀ ਜਿਹੀ ਚਿੰਗਾਰੀ ਪੈ ਜਾਵੇ ਤਾਂ ਉਸ ਤੇ ਸਮੇਂ ਤੇ ਕਾਬੂ ਨਾ ਪਾਉਣ ਨਾਲ ਛੋਟੀ ਜਿਹੀ ਚਿੰਗਾਰੀ ਵੀ ਵੱਡੇ ਪੱਧਰ ਤੇ ਅੱਗ ਦਾ ਰੂਪ ਧਾਰਨ ਕਰਦੇ ਹੋਏ ਤਬਾਹੀ ਮਚਾ ਸਕਦੀ ਹੈ। ਅੱਗ ਨੂੰ ਅਕਸਰ ਮਨੁੱਖੀ ਭੁੱਲ ਕਾਰਨ ਹੋਈ ਸਭ ਤੋਂ ਵੱਡੀ ਆਫ਼ਤ ਮੰਨਿਆ ਜਾਂਦਾ ਹੈ, ਪਰ ਫਿਰ ਵੀ ਜ਼ਿਆਦਾਤਰ ਮਾਮਲਿਆਂ ਵਿੱਚ ਅੱਗ ਨੂੰ ਬੁਝਾਉਣ ਲਈ ਜ਼ਿੰਮੇਵਾਰ ਮੰਨਿਆ ਜਾਂਦਾ ਫਾਇਰ ਬ੍ਰਿਗੇਡ ਵਿਭਾਗ ਕਪੂਰਥਲਾ ਸਮੇਂ ਦੀਆਂ ਸਰਕਾਰਾਂ ਦੀ ਅਣਦੇਖੀ ਦਾ ਸ਼ਿਕਾਰ ਹੋਇਆ ਪਿਆ ਹੈ। ਕਰੀਬ 60 ਤੋਂ 70 ਕਿਲੋਮੀਟਰ ਦੇ ਏਰੀਏ ਨੂੰ ਕਵਰ ਕਰਦੇ ਫਾਇਰ ਬ੍ਰਿਗੇਡ ਕਪੂਰਥਲਾ ਦੇ ਕੋਲ 2017 ਮਾਡਲ ਦੀ ਗੱਡੀ ਤੋਂ ਇਲਾਵਾ ਪੁਰਾਣੇ ਮਾਡਲ ਦੀਆਂ 2 ਗੱਡੀਆਂ, ਇੱਕ ਬਲੈਰੋ ਮਹਿੰਦਰਾ ਜੀਪ ਤੇ ਇੱਕ ਮੋਟਰਸਾਈਕਲ ਹੈ ਅਤੇ ਫਾਇਰ ਬ੍ਰਿਗੇਡ ਵਿਭਾਗ ਦੇ ਫਾਇਰ ਅਫਸਰ ਸਮੇਤ 8 ਮੁਲਾਜ਼ਮ ਨੇ, ਜਦਕਿ 5 ਮੁਲਾਜ਼ਮ ਨਗਰ ਕੌਂਸਲ ਤੋਂ ਲਏ ਹੋਏ ਨੇ। ਨਿਯਮਾਂ ਅਨੁਸਾਰ ਇੱਕ ਗੱਡੀ ਤੇ 8 ਘੰਟੇ ਦੀ ਇੱਕ ਸ਼ਿਫਟ ਵਿੱਚ ਘੱਟੋ ਘੱਟ ਡਰਾਈਵਰ ਸਮੇਤ 6 ਮੁਲਾਜ਼ਮ ਹੋਣੇ ਚਾਹੀਦੇ ਨੇ ਅਤੇ 3 ਸ਼ਿਫਟਾਂ ਵਿੱਚ 1 ਗੱਡੀ ਤੇ 18 ਮੁਲਾਜ਼ਮ ਹੋਣੇ ਚਾਹੀਦੇ ਨੇ, ਜਿਸ ਤੋਂ ਅੰਦਾਜ਼ਾ ਲਗਾਇਆ ਜਾ ਸਕਦਾ ਕਿ ਫਾਇਰ ਬ੍ਰਿਗੇਡ ਵੱਡੇ ਪੱਧਰ ਤੇ ਮੁਲਾਜ਼ਮਾਂ ਦੀ ਘਾਟ ਨਾਲ ਜੂਝ ਰਿਹਾ ਹੈ। ਬਾਵਜੂਦ ਇਸ ਦੇ ਜ਼ਿਲ੍ਹਾ ਫਾਇਰ ਅਫਸਰ ਅਜੇ ਗੋਇਲ ਦਾ ਕਹਿਣਾ ਹੈ ਕਿ ਭਾਵੇਂ ਫਾਇਰ ਬ੍ਰਿਗੇਡ ਵਿਭਾਗ ਕੋਲ ਮੁਲਾਜ਼ਮਾਂ ਦੀ ਘਾਟ ਹੈ, ਪਰ ਫਿਰ ਵੀ ਕਰਮਚਾਰੀ ਆਪਣੀ ਡਿਊਟੀ ਪੂਰੀ ਤਨਦੇਹੀ ਅਤੇ ਇਮਾਨਦਾਰੀ ਨਾਲ ਨਿਭਾਉਂਦੇ ਨੇ ਅਤੇ ਕਿਸੇ ਵੀ ਘਟਨਾ ਤੇ ਤੁਰੰਤ ਪਹੁੰਚ ਜਾਂਦੇ ਨੇ। ਕਟਾਈ ਵਾਸਤੇ ਅਸੀਂ ਤਿਆਰ ਪਰ ਤਿਆਰ ਹਾਂ, ਸਾਨੂੰ ਕੋਈ ਦਿੱਕਤ ਨਹੀਂ ਹੈ, ਸਾਡਾ ਸਟਾਫ ਔਰ ਗੱਡੀਆਂ ਬਿਲਕੁਲ ਰੈਡੀ ਹੈ। ਬਸ ਥੋੜ੍ਹਾ ਜਿਹਾ ਸਾਨੂੰ ਸਟਾਫ ਦੀ ਘਾਟ ਜ਼ਰੂਰ ਹੈਗੀ ਹੈ, ਪਰ ਨਗਰ ਕੌਂਸਲ ਦੇ ਸਪੋਰਟ ਦੇ ਨਾਲ ਸਾਨੂੰ ਕੋਈ ਇਹ ਹੈ ਕਿ ਸਾਡਾ ਸਟਾਫ ਸਾਰਾ ਤਿਆਰ ਹੈ ਅਤੇ ਸਾਨੂੰ ਥੋੜ੍ਹਾ ਜਿਹਾ ਸਟਾਫ ਉੱਧਰੋਂ ਵੀ ਮਿਲਿਆ ਹੈ, ਉਹਦੇ ਨਾਲ ਕਰਕੇ ਸਾਨੂੰ ਕੋਈ ਦਿੱਕਤ ਨਹੀਂ ਆਏਗੀ। 3 ਗੱਡੀਆਂ ਸਾਡੇ ਕੋਲ ਹੈਗੀ, 3 ਗੱਡੀਆਂ ਦੇ ਨਾਲ ਸਾਨੂੰ ਸਟਾਫ ਹੈ, ਪਰ ਸਟਾਫ ਸਾਨੂੰ ਇੰਨਾ ਕੋਆਪਰੇਟ ਕਰਨ ਨਾਲ ਹੈਗਾ ਕਿ 24 ਘੰਟੇ ਸਾਨੂੰ ਅਵੇਲੇਬਲ ਹੈ, ਇੱਥੇ ਕੋਈ ਦਿੱਕਤ ਨਹੀਂ ਹੈ। ਬੇਗੋਵਾਲ ਸੁਲਤਾਨਪੁਰ ਪਲੱਟ ਸਾਈਡ 'ਤੇ ਵੀ ਅਸੀਂ ਗੱਡੀਆਂ ਇੱਥੋਂ ਭੇਜੀ ਦੀ ਹੈ ਅਤੇ ਜੇ ਕੋਈ ਅਨੁਸੁਖਾਵੀ ਘਟਨਾ ਹੁੰਦੀ ਹੈ ਤਾਂ ਅਸੀਂ ਇੱਥੋਂ ਤਿਆਰੀ ਕਰਕੇ ਪੂਰੀ ਹੈ। ਵਿਦਿਨ ਗੱਡੀ ਸਾਡੀ ਇੱਥੋਂ ਟਰਨ ਆਊਟ 1 ਮਿੰਟ ਦੇ ਵਿੱਚ ਨਿਕਲਦਾ। ਇੱਥੋਂ ਥੋੜ੍ਹੀ ਸਮੱਸਿਆ ਜ਼ਰੂਰ ਸਾਨੂੰ ਥੋੜ੍ਹਾ ਨੇੜੇ ਹੋ ਜਾਂਦੀ ਹੈ, ਟ੍ਰੈਫਿਕ ਦੀ ਸਮੱਸਿਆ ਰਸਤੇ ਦੇ ਵਿੱਚ ਕਈ ਵਾਰ ਆ ਜਾਂਦੀ ਹੈ, ਹੋਰ ਸਾਨੂੰ ਕੋਈ ਸਮੱਸਿਆ ਨਹੀਂ ਆਉਂਦੀ। ਗੱਡੀਆਂ ਅਸੀਂ ਬਿਲਕੁਲ ਰੈਡੀ ਰੱਖੀਆਂ ਹੋਈਆਂ, ਰਿਪੇਅਰ ਵਗੈਰਾ ਜੋ ਭੱਜ ਉਹ ਸਭ ਕੁਛ ਤਿਆਰ ਕਰਕੇ ਰੱਖਿਆ। ਕਪੂਰਥਲਾ ਤੋਂ ਇੰਦਰਜੀਤ ਸਿੰਘ ਦੀ ਰਿਪੋਰਟ। ਇਹ ਸਨ ਹੁਣ ਤੱਕ ਦੀਆਂ ਮੁੱਖ ਖਬਰਾਂ। ਵਧੇਰੀ ਜਾਣਕਾਰੀ ਲਈ ਤੁਸੀਂ ਜੁੜੇ ਰਹੋ ਸਾਂਝ ਟੀਵੀ ਦੇ ਨਾਲ। ਧੰਨਵਾਦ।